ਸਤਿ ਸ਼੍ਰੀ ਅਕਾਲ ਜੀ, ਮੈਂ ਕੇਸ਼ਵ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਸਾਡੇ ਇਸ ਯੂਟਿਊਬ ਚੈਨਲ 'ਤੇ। ਅੱਜ ਅਸੀਂ ਜਿਹੜੇ ਲੇਟੈਸਟ ਰਿਕਰੂਟਮੈਂਟਸ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਜਿਹੜੀ ਪੁਲਿਸ ਵਗੈਰਾ ਦੀ ਹੈ, ਜੇਲ੍ਹ ਬਾਰਡਰ ਦੇ, ਉਹਨਾਂ ਬਾਰੇ ਥੋੜ੍ਹੀ ਜਿਹੀ ਕੁਝ ਇੰਪੋਰਟੈਂਟ ਅਪਡੇਟਸ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਜਿੱਦਾਂ ਕਿ ਸਭ ਤੋਂ ਪਹਿਲੀ ਹੈ ਕਿ ਪੰਜਾਬ ਪੁਲਿਸ ਜਿਹੜੀ ਜੇਲ੍ਹ ਬਾਰਡਰ ਵਾਲੀ ਭਰਤੀ ਸੀਗੀ, ਉਹਦੀ ਡੇਟਸ ਰਿਲੀਜ਼ ਹੋ ਚੁੱਕੀਆਂ ਨੇ। ਆਈ ਥਿੰਕ ਤੁਹਾਨੂੰ ਹਜੇ ਤੱਕ ਪਤਾ ਵੀ ਲੱਗ ਚੁੱਕਾ ਹੋਣਾ। ਜਿਹੜੀਆਂ 815 ਵਾਰਡਨ ਅਤੇ ਮੈਟਰਨ ਦੀਆਂ ਭਰਤੀ ਅਸਾਮੀਆਂ ਲਈ ਜਿਹੜੀ ਅਸਾਮੀਆਂ ਦੀ ਅਪਲਾਈ ਜਿਹੜੀ ਕੀਤਾ ਸੀ ਉਮੀਦਵਾਰਾਂ ਨੇ, ਉਹਨਾਂ ਲਈ ਖੁਸ਼ਖਬਰੀ ਹੈ ਕਿ ਜਿਹੜਾ ਲਿਖਿਤ ਪ੍ਰੀਖਿਆ ਦੀ ਡੇਟਸ ਹੈ ਉਹ ਅਨਾਊਂਸ ਹੋ ਚੁੱਕੀ ਹੈ। ਜਿਹੜੀ ਲਿਖਤੀ ਪ੍ਰੀਖਿਆ ਇਹ ਮਲਟੀਪਲ ਸ਼ਿਫਟਸ ਵਿੱਚ ਕਰਵਾਈ ਜਾਏਗੀ। ਇਹ ਨੋਟੀਫਿਕੇਸ਼ਨ ਓਫੀਸ਼ੀਅਲ PSSB ਬੋਰਡ 'ਤੇ ਵੈਬਸਾਈਟ ਤੋਂ ਡਾਊਨਲੋਡ ਕੀਤੀ ਗਈ ਹੈ। ਮੈਂ ਤੁਹਾਨੂੰ ਡੇਟਸ ਦੇ ਨਾਲ ਡੇਟਸ ਜਿਹੜੀਆਂ ਆਈਆਂ ਨੇ ਉਹ ਮੈਂ ਸ਼ੇਅਰ ਕਰ ਦਿੰਦਾ ਤੁਹਾਡੇ ਨਾਲ। ਤਾਂ ਤੁਸੀਂ ਦੇਖ ਪਾ ਰਹੇ ਹੋ ਉਮੀਦਵਾਰਾਂ ਸੂਚਿਤ ਕੀਤਾ ਜਾਂਦਾ ਕਿ ਲਿਖਿਤ ਪ੍ਰੀਖਿਆ ਮਲਟੀਪਲ ਸ਼ਿਫਟਸ ਵਿੱਚ 30, 7, 27, 27 ਅਤੇ 29 ਅਗਸਤ ਨੂੰ ਆਯੋਜਿਤ ਕੀਤੀ ਜਾਣੀ ਹੈ। ਅਤੇ ਐਡਮਿਟ ਕਾਰਡ ਜਿਹੜੇ ਉਹ ਵੀ SSSB ਦੀ ਵੈਬਸਾਈਟ ਦੇ ਉੱਤੇ ਹੀ ਅਵੇਲੇਬਲ ਹੋਣਗੇ। ਜਦੋਂ ਹੋਣਗੇ ਅਸੀਂ ਉਹਦੇ ਉੱਤੇ ਵੀਡੀਓ ਸ਼ੇਅਰ ਕਰ ਦਾਂਗੇ ਸਭ ਤੋਂ ਪਹਿਲਾਂ। ਅਤੇ ਆਵਾਸ ਖੱਤਰ ਦੇ ਸਾਈਨ ਨੇ, ਇਹ ਹੋ ਗਿਆ ਆਪਣੇ ਪੰਜਾਬ ਪੁਲਿਸ ਜੇਲ੍ਹ ਵਾਰਡਰ ਦੀ ਜਿਹੜੀ ਭਰਤੀ ਹੈ ਉਹਦਾ ਡੇਟਸ ਦੀ ਅਨਾਊਂਸਮੈਂਟ। ਅਤੇ ਇਹਦਾ ਆਪਾਂ ਇੱਕ ਵਾਰੀ ਸਿਲੇਬਸ ਦੇਖ ਲੈਂਦੇ ਜਲਦੀ ਜਲਦੀ, ਤਾਂ ਕਿ ਜਿਹੜੇ ਨੇ ਹਜੇ ਵੀ ਸ਼ੁਰੂ ਨਹੀਂ ਕੀਤੀ ਤਿਆਰੀ, ਇੱਕ ਵਾਰੀ ਕੁਇਕ ਰਿਵਿਊ ਉਹਨਾਂ ਨੂੰ ਹੋ ਜਾਵੇ ਵੀ ਕੀ ਆਉਣਾ ਪੇਪਰ ਵਿੱਚ। ਆਹ ਉਹਨਾਂ ਦਾ ਸਿਲੇਬਸ ਹੈ, ਜਿਹੜਾ 100 ਮਿੰਟ ਦਾ ਪੇਪਰ ਹੋਏਗਾ, 120 ਨੰਬਰਾਂ ਦਾ ਹੋਏਗਾ, ਇੱਕ ਕੁਐਸਚਨ 1 ਮਾਰਕ ਕੈਰੀ ਕਰੇਗਾ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਕੁਆਂਟੀਟੇਟਿਵ ਅਬਿਲਿਟੀ ਹੈ, ਮੈਥਸ ਦਾ ਸੈਕਸ਼ਨ ਹੈ, 15 ਨੰਬਰ ਦੀ ਵੇਟੇਜ ਹੋਏਗੀ ਇਹਦੀ। ਇਹਦੇ ਵਿੱਚ ਇਹਨਾਂ ਨੇ ਜਿਹੜੇ ਦੱਸੇ ਹੋਏ ਆ ਵੀ ਕੀ ਆਉਣਾ, ਨੰਬਰ ਸੀਰੀਜ਼ ਹੈ, ਪ੍ਰੋਫਿਟ ਲੋਸ, ਇੰਟਰਸਟ, ਡਿਵੀਜ਼ਿਬਿਲਿਟੀ, ਰੇਸ਼ੋ, ਪ੍ਰਪੋਰਸ਼ਨ, ਪਰਸੈਂਟੇਜ ਅਤੇ DI। ਉਸ ਤੋਂ ਬਾਅਦ ਕੰਪਿਊਟਰ ਦਾ ਕਾਫੀ ਵੱਡਾ ਰੋਲ ਹੈ, ਇਹਦੇ ਵਿੱਚ 25 ਨੰਬਰ ਦੀ ਕੰਪਿਊਟਰ ਆਉਣੀ ਹੈ। ਦੇਖ ਸਕਦੇ ਹੋ ਬੇਸਿਕ ਆਫ ਕੰਪਿਊਟਰ, 3G 4G, ਈਮੇਲ, SMS, ਜੋ ਵੀ MS ਆਫਿਸ ਲੇਟੈਸਟ ਹੈ ਸਾਰਾ ਕੁਝ ਪੁੱਛਿਆ ਜਾਏਗਾ। ਉਸ ਤੋਂ ਬਾਅਦ ਰੀਜਨਿੰਗ ਹੈ 15 ਨੰਬਰ ਦੀ, ਜਿਹਦੇ ਵਿੱਚ ਲੈਟਰ ਐਂਡ ਨੰਬਰ ਸੀਰੀਜ਼, ਪ੍ਰੋਬਲਮ, ਲੋਜੀਕਲ ਥਿੰਕਿੰਗ, ਕਾਮਨ ਸੈਂਸ ਜਾਂ ਅਲਫਾਬੈਟੀਕਲ ਸੀਰੀਜ਼ ਹੁੰਦੀਆਂ ਨੇ, ਔਡ ਵਨ ਆਊਟ ਕਰਨੇ, ਉਹ ਸਭ ਆਉਣਗੇ। ਉਸ ਤੋਂ ਬਾਅਦ ਲੈਂਗੁਏਜ ਦਾ ਵੀ ਇੱਕ ਵੱਡਾ ਰੋਲ ਹੈ, ਇਹਦੇ ਵਿੱਚ ਇੰਗਲਿਸ਼ ਅਤੇ ਪੰਜਾਬੀ ਦੋਨੋਂ ਆਏਗੀ। ਇਹਦੇ ਵਿੱਚ ਜਿਹਦੇ ਵਿੱਚ ਬੇਸਿਕ ਗ੍ਰਾਮਰ ਹੋਏਗੀ, ਸਿੰਗੂਲਰ ਪਲੂਰਲ ਵਰਬ ਹੋਣਗੀਆਂ, ਜਿਹੜੇ ਈਡੀਅਮਸ ਹੋਣਗੇ ਜਾਂ ਜਿਹੜੇ ਬਹੁਤੇ ਥਾਂ ਥਾਂ ਇੱਕ ਸ਼ਬਦ ਹੁੰਦੇ ਆ ਉਹ ਆਉਣਗੇ। ਇਹਦੇ ਵਿੱਚ ਮੁਹਾਵਰੇ ਆਣਗੇ, ਅਖਾਣਾ ਆਉਣਗੀਆਂ ਪੰਜਾਬੀ ਦੀਆਂ, ਤਾਂ ਉਹ ਦੋਨਾਂ ਨੂੰ ਮਿਲਾ ਕੇ 30 ਨੰਬਰ ਦਾ ਹੋਏਗਾ। ਉਸ ਤੋਂ ਬਾਅਦ ਜਨਰਲ ਨੌਲੇਜ ਆਏਗੀ 30 ਨੰਬਰ ਦੀ, ਜਿਹਦੇ ਵਿੱਚ ਇੰਡੀਆ ਅਤੇ ਪੰਜਾਬ ਦੋਨੋਂ ਕਵਰ ਕਰਨਗੇ। ਉਸ ਤੋਂ ਬਾਅਦ 15 ਨੰਬਰ ਦੇ ਜਿਹੜੇ ਬੇਸਿਕ ਲਾਅ ਐਂਡ ਕੋਨਸਟੀਟਿਊਸ਼ਨ ਹੈ, ਇਹਦੇ ਉੱਤੇ ਵੀ ਖਾਸ ਧਿਆਨ ਦੇਣ ਦੀ ਲੋੜ ਹੈ। ਕੋਨਸਟੀਟਿਊਸ਼ਨ ਨੂੰ ਬਿਲਕੁਲ ਅਲੱਗ ਕਰ ਦਿੱਤਾ, 15 ਨੰਬਰ ਇਹਦੇ ਉੱਤੇ ਪੁੱਛੇ ਜਾਣਗੇ। ਸੋ ਇਹ ਹੈ ਬੇਸਿਕ ਇਹਨਾਂ ਦਾ ਸਿਲੇਬਸ, ਤਾਂ ਆਪਣੀ ਤਿਆਰੀ ਕਰ ਲਿਓ। ਜਿਹੜੇ ਕਰ ਰਹੇ ਨੇ ਉਹਨਾਂ ਲਈ ਆਲ ਦਾ ਬੈਸਟ ਹੈ। ਉਸ ਤੋਂ ਬਾਅਦ ਆਪਾਂ ਸੈਕਿੰਡ ਨੋਟੀਫਿਕੇਸ਼ਨ ਦੀ ਗੱਲ ਕਰਾਂਗੇ, ਜਿਹੜੀ ਹੈ ਸਬ ਇੰਸਪੈਕਟਰ ਦੇ ਰਿਲੇਟਡ ਹੈ। ਪੰਜਾਬ ਪੁਲਿਸ ਸਬ ਇੰਸਪੈਕਟਰ ਦੀ ਡੇਟਸ ਵੀ ਅਨਾਊਂਸ ਹੋ ਚੁੱਕੀਆਂ ਨੇ, ਅੱਜ ਤੋਂ ਪਹਿਲਾਂ ਵੀ ਗਈਆਂ ਸੀ, ਬਟ ਹੁਣ ਉਹਨਾਂ ਨੇ ਅਫੀਸ਼ੀਅਲੀ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜਾ ਦੱਸਿਆ ਗਿਆ ਹੈ ਮੈਂ ਤੁਹਾਨੂੰ ਦਿਖਾ ਦਿੰਦਾ। ਤਾਂ ਤੁਸੀਂ ਦੇਖ ਪਾ ਰਹੇ ਹੋ ਉਹਨਾਂ ਨੇ ਅਫੀਸ਼ੀਅਲ ਇਹਨਾਂ ਦਾ ਲੈਟਰ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਜਿਹੜੀ ਪੰਜਾਬ ਪੁਲਿਸ ਦਾ CVT ਟੈਸਟ ਹੋਣਾ ਹੈ 14 ਅਗਸਤ, 17 ਅਗਸਤ ਤੋਂ ਲੈ ਕੇ 24 ਅਗਸਤ ਦੇ ਵਿੱਚ ਕਰਵਾਇਆ ਜਾਏਗਾ। ਮਲਟੀਪਲ ਸ਼ਿਫਟਸ ਕਰਵਾਇਆ ਜਾਏਗਾ, ਕਿਉਂਕਿ ਇੱਕ ਸ਼ਿਫਟ ਵਿੱਚ ਕਰਵਾਉਣਾ ਪੋਸੀਬਲ ਨਹੀਂ ਹੈ, ਦੋ ਦੋ ਪੇਪਰ ਨੇ, ਤਾਂ ਕਰਕੇ ਇਹ ਜਿਹੜਾ 17 ਤੋਂ 24 ਦੇ ਵਿੱਚ ਕਰਵਾ ਲਿਆ ਜਾਏਗਾ ਪੇਪਰ। ਤਾਂ ਇਹਦੇ ਵਿੱਚ ਹੁਣ ਕਾਫੀ ਦਿਨ ਨਹੀਂ ਬਚੇ, ਬਹੁਤ ਘੱਟ ਦੇਣਾ, ਤਾਂ ਤਿਆਰੀ ਆਪਾਂ ਨੂੰ ਜਾਰੀ ਰੱਖਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹਨਾਂ ਨੇ ਸੈਂਟਰ ਦੀ ਡਿਟੇਲਸ ਵੀ ਆਊਟ ਕਰਤੀਆਂ, ਜਿਹੜੇ ਜਿਹੜੇ ਸਟੇਟ ਆਪਣੇ ਡਿਸਟ੍ਰਿਕਟ ਹੈਗੇ ਤੁਹਾਡੇ ਨਾਲ ਬਿਲੋਂਗ ਕਰਦੇ, ਤੁਸੀਂ ਆਪਣਾ ਚੈੱਕ ਕਰ ਸਕਦੇ ਹੋ ਕਿੱਥੇ ਕਿੱਥੇ ਸੈਂਟਰ ਬਣੇਗਾ। ਜਿੱਦਾਂ ਕਿ ਇੱਥੇ ਅੰਮ੍ਰਿਤਸਰ ਦੱਸਿਆ ਹੈ, ਅੰਮ੍ਰਿਤ ਔਨਲਾਈਨ ਐਗਜ਼ਾਮ ਸੈਂਟਰ, ਐਡਰੈਸ ਵੀ ਨਾਲ ਦੱਸਿਆ ਉਹਦਾ, ਸੰਗਰੂਰ ਦੇ ਵਿੱਚ 3 ਬਣਾਏ ਗਏ ਨੇ ਸੈਂਟਰ, ਜਲੰਧਰ ਹੈ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਇੱਦਾਂ ਪੂਰੀ ਲਿਸਟ ਹੈ। ਇਹਦੇ ਮੈਂ ਲਿਸਟ ਦਾ ਲਿੰਕ ਜੇ ਤੁਹਾਨੂੰ ਚਾਹੀਦਾ ਤਾਂ ਮੈਂ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਪ੍ਰੋਵਾਈਡ ਕਰਵਾ ਦਿਆਂਗਾ, ਤਾਂ ਕਿ ਤੁਸੀਂ ਆਪਣੇ ਸ਼ਹਿਰ ਵਿੱਚ ਚੈੱਕ ਕਰ ਸਕਦੇ ਹੋ ਕਿੱਥੇ ਆਉਣਾ ਹੈ। ਜਦੋਂ ਤੁਹਾਡਾ ਹੈਗਾ ਸੀ ਉਹਦੇ ਵਾਸਤੇ ਵੀਡੀਓ ਬਣਾ ਦਾਂਗੇ। ਇੱਕ ਇੰਪੋਰਟੈਂਟ ਅਨਾਊਂਸਮੈਂਟ ਜਿਹੜੀ ਅਪਡੇਟ ਹੋ ਰਹਾ ਹੈ ਉਹ ਓਬਜੈਕਸ਼ਨ ਫੋਰ ਪਟਵਾਰੀ ਐਗਜ਼ਾਮ ਦੀ ਜਿਹੜੀ ਪ੍ਰੋਵੀਜ਼ਨ ਹੈ ਉਹ ਉਹਨਾਂ ਨੇ ਆਪਣੀ ਵੈਬਸਾਈਟ 'ਤੇ ਸ਼ੇਅਰ ਕੀਤੀ ਸੀ। ਤੁਹਾਨੂੂੰ ਪਤਾ ਲੱਗ ਹੀ ਗਿਆ ਹੋਣਾ ਕਿ ਇੱਕ ਕੁਐਸਚਨ ਦਾ 500 ਰੁਪਏ ਚਾਰਜ ਦੇਣਾ ਪੈਣਾ ਆਪਾਂ ਨੂੰ। ਜੇ ਤੁਹਾਨੂੰ ਕਿਸੇ ਵੀ ਕੁਐਸਚਨ 'ਤੇ ਓਬਜੈਕਸ਼ਨ ਹੈ ਕਿ ਤੁਸੀਂ ਉਹ ਠੀਕ ਕੀਤਾ ਬਟ ਕੁਐਸਚਨ ਗਲਤ ਸੀਗਾ, ਤਾਂ ਉਹਦੇ ਵਾਸਤੇ ਤੁਹਾਨੂੰ 500 ਰੁਪਏ ਪੇ ਕਰਨਾ ਪਏ। ਮਤਲਬ ਹਿਸਾਬ ਲਗਾ ਲਓ ਵੀ ਜੇ 5 ਕੁਐਸਚਨ ਤੁਹਾਨੂੰ ਲੱਗਦਾ ਹੈ ਕਿ ਇੱਦਾਂ ਦੇ ਸੀਗੇ, ਤਾਂ ਆਪਾਂ ਨੇ 2500 ਰੁਪਏ ਪੇ ਕਰਨਾ। ਇਹਦੇ ਉੱਤੇ ਕਾਫੀ ਕੰਟਰੋਵਰਸੀ ਚੱਲ ਰਹੀ ਹੈ, ਦੇਖਦੇ ਹਾਂ PSSB ਕੁਛ ਇਹਦਾ ਹੱਲ ਨਿਕਾਲਦੀ ਹੈ ਜਾਂ ਨਹੀਂ ਨਿਕਾਲਦੀ, ਪੈਸੇ ਘਟਾਉਂਦੀ ਹੈ ਜਾਂ ਨਹੀਂ ਘਟਾਉਂਦੀ, ਕਿਉਂਕਿ ਬਹੁਤ ਸਾਰੇ ਬੱਚਿਆਂ ਨੇ ਓਬਜੈਕਸ਼ਨ ਵੀ ਰੇਜ਼ ਕਰਨੀ ਉਹ ਕਰਨੀ ਹੈ। ਤਾਂ ਇਸ ਵੀਡੀਓ ਵਿੱਚ ਇੰਨਾ ਹੀ ਸੀਗਾ, ਸਾਰੇ ਇੰਪੋਰਟੈਂਟ ਅਪਡੇਟਸ ਸ਼ੇਅਰ ਕਰ ਦਿੱਤੇ ਮੈਂ ਤੁਹਾਡੇ ਨਾਲ। ਤੁਸੀਂ ਇਸ ਚੈਨਲ ਨਾਲ ਜੁੜ ਸਕਦੇ ਹੋ, ਅੱਗੇ ਵੀ ਬਹੁਤ ਇੰਪੋਰਟੈਂਟ ਅਪਡੇਟ ਆਉਣ ਵਾਲੀ ਹੈ, ਐਡਮਿਟ ਕਾਰਡ ਆਉਣਗੇ ਜਾਂ ਹੋਰ ਐਗਜ਼ਾਮ ਦੀ ਡੇਟਸ ਰਿਲੀਜ਼ ਹੋਣਗੀਆਂ, ਉਹਨਾਂ ਵਾਸਤੇ ਵੀ ਆਪਾਂ ਵੀਡੀਓ ਬਣਾਵਾਂਗੇ।
इस चैनल से जुड़ सकते हैं, सब्सक्राइब करके लाइक कर सकते हैं। थोड़ा एंड तक इसमें वीडियो देखने के लिए बहुत बहुत धन्यवाद।